प्रधानमंत्री नरेंद्र मोदी, डॉक्टर बी.आर. अंबेडकर, अमिताभ बच्चन, हनुमान, गणेश जी दी एक कलाकृतियां कड़ियां गईयां हन ब्लैकबोर्ड ते लिखन वाले चौक नाल, जिन्हां नूं तैयार किया है चंडीगढ़ दे देव समाज कॉलेज विच पढ़ाने वाले एक अध्यापक ने। स्कूल विच बच्चियां नूं चौक राही लिख के समझाउण वाले इस अध्यापक दा चौक नाल किन्ना रिश्ता गूढ़ा है, इसकी मिसाल है चौक ते कड़ियां गईयां 400 कलाकृतियां, जिन्हां नूं चंडीगढ़ दे बलराज ने 7 सालां दी मेहनत नाल तैयार किया है। बलराज हुण तक चौक नाल राजनेता, अभिनेता, देवतावां दीआं कलाकृतियां तैयार कर चुके हन, जबकि कई तरह दे फुल, कुर्सियां, टेबल अते कुछ घर भी तैयार कर चुके हन। इन्हां ने हुण तक चौक दे उपर सिर्फ कलाकृतियां नहीं गढ़ियां, जबकि घर भी बनाए ने चौक दे। सो किस तरीके नाल ए पैशन जिहड़ा है उन्हां नूं हुण तक इस मुकाम ते लेके आया है, मेरे नाल बलराज ने गल करन नूं। बलराज, जो तुसी ये शुरू कीता सी, क्योंकि आपां जिवें शुरुआत कीती कि टीचर दा काम हुंदा है कि बच्चियां नूं चौक दे राही जो लिख के समझाया जाना, सो चौक दे नाल तुहाडा रिश्ता इन्ना पुराना किवें हो गया कि तुसी इस दे विच बिल्कुल रियल लाइफ लोंग चीज़ां लभन लग गए? लगभग 7 साल पहलां ये स्टार्ट कीता सीगा, फ्री टाइम दे विच, स्कूल दे विच ही मैं एक बार पहला फेस बनाया सीगा, ते उस तो बाद उत्थों ही स्टार्ट होया। हौली हौली मैं और चौक्स दे टुकड़े लिते, ते अलग अलग फेसिस, अलग अलग डिजाइन, ते अलग अलग कलाकृतियां बनती गई। सो दिमाग दे विच कोई इमेज हुंदी है मैं की बना रहा? हाँ जी, जदों मैं फ्री टाइम दे विच बैठा हुंदा ते कि कुछ ना कुछ जदों भी माइंड दे विच आंदा ते मैं चौक लैके उस टाइम ते उस जो भी मेरे माइंड दे विच फेस या कोई भी डिजाइन आया, कुछ भी आया, ते मैं उसनू चौक दे उपर करन दी कोशिश करदा, ते सक्सेस भी हुंदा उहदे विच। सब तो पहला की तुसी कड़िया सी? जदों मैं सब तो पहला जदों स्टार्ट कीता, जिदा मैं दस्या कि एक ह्यूमन फेस मैं सब तो पहला बनाया सीगा, उस तो स्टार्टिंग दे विच सिर्फ फेसिस ही बनांदा सीगा, प्यूरी बॉडी नहीं बनाई सीगी। बाद दे विच मैं जदों फेसिस बनाने स्टार्ट करते, थोड़े जे जिदा जिदा ये बनते गए फेसिस, तो बॉडी, पूरी बॉडी मैं बनानी स्टार्ट करती। इस तो पहला भी कई कलाकार ने भारत विच जिहड़े कि चावल दे उपर कुछ गढ़दे ने, चौक भी बहुत डेलीकेट चीज़ है जिहड़ी कि तुसी कुछ भी जदों आपां लिखते भी उदों भी टुटदा है। सो किस तरीके नाल की चीज़ मैक्श्योर करदे हो कि जो चीज़ तुसी डिज़ाइन कर रहे हो उसका टुटन का किन्ना डर हो सकता, और कई बार बन के तैयार चीज़ भी टुटती हैगी है, सो की उस दे विच पॉइंट्स रहिंदे है कि किन्ने अनसक्सैसफुल पॉइंट्स रहिंदे, या तुहानूं कि चीज़ां दिमाग च रखनियां पैंदियां कुछ कढ़न तों पहिलां? ਜਦੋਂ ਦੇਖੋ ਇੱਕ ਚੌਕ ਦੇ ਕਿਸੇ ਵੀ ਚੀਜ਼ ਦੇ ਉੱਪਰ ਤੁਸੀਂ ਕੰਮ ਕਰਦੇ ਹੋ ਤਾਂ ਇੱਕ ਤੁਹਾਡਾ ਜਿੱਦਾਂ ਚੌਕ ਦੇ ਨਾਲ ਮੇਰਾ ਇੱਕ ਕਹਿ ਦਿਓ ਕਿ ਮੇਰਾ ਰਿਸ਼ਤਾ ਇੱਕ ਬੜਾ ਅਟੂਟ ਬਣ ਗਿਆ, ਕਿ ਚੌਕ ਨੂੰ ਵੀ ਮੇਰੀ ਗੱਲ ਸਮਝ ਆਉਂਦੀ ਹੈ ਜਾਂ ਮੈਨੂੰ ਵੀ ਚੌਕ ਦੀ ਗੱਲ ਸਮਝ ਆਉਂਦੀ ਹੈ, ਅਤੇ ਉਹ ਜਿੱਦਾਂ ਜਿੱਦਾਂ ਮੈਂ ਉਸ ਦੇ ਉੱਪਰ ਕੰਮ ਕਰਦਾ ਉਹ ਚੌਕ ਮੇਰੇ ਨਾਲ ਗੱਲ ਕਰਦਾ, ਅਤੇ ਇੱਕ ਪਿਕਚਰ ਜੋ ਹੈ ਮੇਰੇ ਸਾਹਮਣੇ ਆ ਜਾਂਦੀ ਹੈ ਮਾਇੰਡ ਦੇ ਵਿੱਚ, ਜੋ ਵੀ ਮੇਰੇ ਹੁੰਦਾ ਉਹ ਮੈਂ ਚੌਕ ਦੇ ਉੱਪਰ ਕਲਾਕ੍ਰਿਤੀ ਕੱਢ ਦਿੰਦਾ। ਠੀਕ ਹੈ, ਮੋਦੀ ਜੀ ਨੂੰ ਤੁਸੀਂ ਬੜਾ ਖੂਬਸੂਰਤ ਡਿਜ਼ਾਈਨ ਕੀਤਾ, ਇਸ ਤੋਂ ਇਲਾਵਾ ਹੋਰ ਵੀ ਕੋਈ ਪੋਲੀਟੀਸ਼ੀਅਨ ਸੋਚੇ ਨੇ? ਹਾਂਜੀ, ਦੇਖਾਂਗਾ ਜੀ, ਹਲੇ ਕੁਛ ਇੱਦਾਂ ਮਾਇੰਡ ਦੇ ਵਿੱਚ ਹਲੇ ਨਹੀਂ ਆਇਆ ਹੈਗਾ ਕੋਈ ਪੋਲੀਟੀਸ਼ੀਅਨ ਕਿੱਦਾਂ ਬਣਾਵਾਂਗਾ, ਬਟ ਇਨ ਫਿਊਚਰ ਜ਼ਰੂਰ ਹੈਗੇ ਬਣਾਵਾਂਗਾ ਮੈਂ। ਜਿੱਦਾਂ ਕੈਪਟਨ ਅਮਰਿੰਦਰ ਸਿੰਘ ਜੀ ਪੰਜਾਬ ਤੋਂ ਸਾਡੇ ਮੁੱਖ ਮੰਤਰੀ ਹੈਗੇ ਨੇ, ਉਹਨਾਂ ਦਾ ਮੈਂ ਸੋਚਿਆ ਹੈਗਾ ਕਿ ਫਿਊਚਰ ਦੇ ਵਿੱਚ ਬਣਾਵਾਂਗਾ। ਅਤੇ ਪ੍ਰੈਜੈਂਟ ਵੀ ਕੀਤਾ ਹੈ ਤੁਸੀਂ? ਨਹੀਂ, ਹਲੇ ਤੱਕ ਮੈਂ ਕਿਤੇ ਪ੍ਰੈਜੈਂਟ ਨਹੀਂ ਕੀਤਾ, ਮੈਂ ਇਨ ਫਿਊਚਰ, ਮੇਰਾ ਪਲੈਨ ਹੈਗਾ ਕਿ ਮੈਂ ਚੰਡੀਗੜ੍ਹ ਦੇ ਵਿੱਚ ਕੋਈ ਐਗਜੀਬਿਸ਼ਨ ਇਹਦੀ ਲਗਾਵਾਂ, ਅਤੇ ਲੋਕਾਂ ਦੇ ਵਿੱਚ ਇਸ ਆਰਟ ਨੂੰ ਲੈ ਕੇ ਜਾਵਾਂ, ਅਤੇ ਆਪਣੇ ਆਪ ਨੂੰ ਵੀ ਲੋਕਾਂ ਦੇ ਸਾਹਮਣੇ ਪ੍ਰੈਜੈਂਟ ਕਰਾਂਗੇ ਮੈਂ ਇੱਕ ਚੌਕ ਆਰਟਿਸਟ। ਤੁਹਾਡੇ ਸਕੂਲ 'ਚ, ਤੁਹਾਡੀ ਫੈਮਿਲੀ 'ਚ ਕਿਸ ਤਰ੍ਹਾਂ ਸਪੋਰਟ ਆਉਂਦਾ ਹੈ? ਸਕੂਲ ਦੇ ਵਿੱਚ ਕੁਛ ਬੱਚੇ ਐਕਸਾਈਟ ਹੁੰਦੇ ਨੇ, ਤੁਹਾਡੇ ਪਰਿਵਾਰ ਦੇ ਵਿੱਚ ਹੀ ਬੱਚੇ ਨੇ ਬਹੁਤ ਉਹ ਕਹਿੰਦੇ ਨੇ ਵੀ ਅਸੀਂ ਵੀ ਇਹ ਚੀਜ਼ ਸਿੱਖਣੀ ਹੈ? ਹਾਂਜੀ ਬਿਲਕੁਲ, ਦੇਖੋ ਬੱਚਿਆਂ ਨੂੰ ਵਾਸਤੇ ਜਾਂ ਕਿਸੇ ਵੀ ਵਾਸਤੇ ਇੱਕ ਯੂਨੀਕ ਜੀ ਚੀਜ਼ ਹੈਗੀ ਹੈ ਜਿਹੜੀ ਕਿਸੇ ਨੇ ਨਹੀਂ ਦੇਖੀ ਹੈ, ਤਾਂ ਬੱਚਿਆਂ ਵਾਸਤੇ ਤਾਂ ਜ਼ਰੂਰ ਹੋਏਗੀ ਉਹ ਚੀਜ਼। ਬੱਚੇ ਐਕਸਾਈਟ ਹੁੰਦੇ ਆ ਇਸ ਚੀਜ਼ ਨੂੰ ਦੇਖ ਕੇ, ਅਤੇ ਆਉਂਦੇ ਵੀ ਆ ਮੇਰੇ ਕੋਲ ਕਿ ਸਰ ਤੁਸੀਂ ਸਾਨੂੰ ਵੀ ਦੱਸੋ ਕੀ ਬਣਾ ਰਹੇ ਹੋ, ਸਾਨੂੰ ਦਿਖਾਓ ਕੀ ਬਣਾ ਰਹੇ ਹੋ, ਸਾਡੇ ਵਾਸਤੇ ਵੀ ਬਣਾਓ ਜਾਂ ਸਾਨੂੰ ਦੱਸੋ ਕਿੱਦਾਂ ਬਣਾਉਂਦੇ ਹੋ, ਅਸੀਂ ਵੀ ਟਰਾਈ ਕਰਾਂਗੇ। ਇੱਕ ਸਕਲਪਚਰ ਬਣਾਉਣ ਲਈ ਤੁਹਾਨੂੰ ਕਿੰਨਾ ਟਾਈਮ ਚਾਹੀਦਾ, ਕਿੰਨੀ ਕੰਸੈਂਟਰੇਸ਼ਨ ਚਾਹੀਦੀ ਹੈ ਤੁਹਾਨੂੰ? ਸਟਾਰਟ ਜਦੋਂ ਕੀਤਾ ਸੀ ਉਦੋਂ ਕਿੰਨੇ ਘੰਟੇ ਲੱਗਦੇ ਸੀ, ਔਰ ਹੁਣ ਕਿੰਨੀ ਜਲਦੀ ਕੰਪਲੀਟ ਹੋ ਜਾਂਦਾ? ਮੇਰੇ ਖਿਆਲ ਤੋਂ ਕੋਈ ਟਾਈਮ ਦਾ ਜ਼ਿਆਦਾ ਫਰਕ ਨਹੀਂ ਪਿਆ, ਕਿਉਂਕਿ ਜਦੋਂ ਮੈਂ ਸਟਾਰਟਿੰਗ ਦੇ ਵਿੱਚ ਵੀ 3-4 ਘੰਟੇ ਮੈਨੂੰ ਲੱਗ ਜਾਂਦੇ ਸੀਗੇ, ਅਤੇ ਹੁਣ ਵੀ ਮੈਂ ਕਿਉਂਕਿ ਜਿੱਦਾਂ ਜਿੱਦਾਂ ਟਾਈਮ ਮੈਂ ਹੋਰ ਜ਼ਿਆਦਾ ਬਾਰੀਕੀ
ਬਾਰੀਕੀ ਲੈ ਕੇ ਆਉਣ ਦੀ ਕੋਸ਼ਿਸ਼ ਕਰਦਾ, ਉਹਦੇ ਵਿੱਚ ਹੋਰ ਜ਼ਿਆਦਾ ਫੀਚਰਸ ਹੈਗੇ ਜਿਹੜੇ ਕਲੀਅਰ ਕਰਨ ਦੀ ਕੋਸ਼ਿਸ਼ ਕਰਦਾ, ਅਤੇ ਟਾਈਮ ਮੇਰੇ ਖਿਆਲ ਨਾਲ ਉਨਾ ਹੀ ਲੱਗਦਾ ਮੈਨੂੰ, ਉਸ ਤੋਂ ਵੀ ਵੱਧ ਵੀ ਲੱਗ ਸਕਦਾ, ਕਿਉਂਕਿ ਮੈਂ ਹੋਰ ਜ਼ਿਆਦਾ ਕੁਛ ਨਾ ਕੁਛ ਨਵਾਂ ਕਰਨ ਦੀ ਕੋਸ਼ਿਸ਼ ਕਰਦਾ, ਹਰ ਵਾਰ ਹਰ ਚੌਕ ਦੇ ਨਾਲ ਕੁਛ ਨਾ ਕੁਛ ਨਵਾਂ ਮੈਂ ਪੇਸ਼ ਕਰਨ ਦੀ ਕੋਸ਼ਿਸ਼ ਕਰਦਾ। ਕੀ ਚੀਜ਼ 'ਤੇ ਫੋਕਸ ਰਹਿੰਦਾ ਹੈ, ਕੁਛ ਐਕਸਪ੍ਰੈਸ਼ਨਸ ਦੇਣ 'ਤੇ ਵੀ ਫੋਕਸ ਰਹਿੰਦਾ? ਹਾਂਜੀ, ਜਦੋਂ ਕੋਈ ਤੁਸੀਂ ਸੈਲੀਬ੍ਰਿਟੀ ਬਣਾ ਰਹੇ ਹੋ ਤਾਂ ਸਭ ਤੋਂ ਪਹਿਲਾਂ ਉਹੀ ਹੁੰਦਾ ਕਿ ਉਹਦਾ ਸਟਾਈਲ ਕੀ ਹੈ, ਉਹ ਮੈਟਰ ਕਰਦੀ ਨੇ, ਉਹਦੇ ਫੀਚਰਸ ਕੀ ਨੇ, ਉਹ ਉਹਨਾਂ 'ਤੇ ਧਿਆਨ ਰੱਖਣਾ ਪੈਂਦਾ ਹੈ ਕਿ ਉਹ ਸਾਰੀ ਚੀਜ਼ਾਂ ਕਿ ਉਹਦੇ ਵਾਂਗੂ ਹੀ ਦਿਖੇ ਸਾਹਮਣੇ ਵਾਲੇ ਨੂੰ ਵੀ, ਅਗਰ ਕੋਈ ਦੇਖੇ ਤਾਂ ਉਹਨੂੰ ਪਹਿਲੀ ਨਜ਼ਰ ਦੇ ਵਿੱਚ ਹੀ ਕਲੀਅਰ ਹੋ ਜਾਏ ਕਿ ਕਿਹਦਾ ਫੇਸ ਬਣਿਆ। ਕੁਛ ਰਿਕਾਰਡ ਬਣਾਉਣ ਦੀ ਵੀ ਕੋਸ਼ਿਸ਼ ਹੈ, ਕਿਸੇ ਨੇ ਅਪਰੋਚ ਕੀਤਾ ਹੈ ਹੁਣ ਤੱਕ, ਔਰ ਟੋਟਲ ਸਕਲਪਚਰਸ ਕਿੰਨੇ ਤੁਸੀਂ ਹੁਣ ਤੱਕ ਬਣਾ ਚੁੱਕੇ? ਮੈਂ 400 ਦੇ ਲਗਭਗ ਬਣਾ ਚੁੱਕਿਆ ਜੀ, ਮੇਰੇ ਕੋਲ ਹਾਲੇ ਕਲੈਕਸ਼ਨ ਪੂਰੀ ਨਹੀਂ ਹੈਗੀ, ਕਿਉਂਕਿ ਜਦੋਂ ਮੈਂ ਸਟਾਰਟ ਕੀਤਾ ਸੀਗਾ ਤਾਂ ਕਿ ਮੈਨੂੰ ਵੀ ਨਹੀਂ ਪਤਾ ਸੀਗਾ ਕਿ ਇਹਨੂੰ ਕਲੈਕਟ ਕਰਕੇ ਰੱਖਾਂ, ਜਾਂ ਕੋਈ ਵੀ ਜਦੋਂ ਆਉਂਦਾ ਸੀਗਾ, ਕਿਉਂਕਿ ਬੜੀ ਯੂਨੀਕ ਜੀ ਚੀਜ਼ ਲੱਗਦੀ ਸੀ, ਘਰੇ ਕੋਈ ਆਉਂਦਾ ਸੀਗਾ ਜਾਂ ਫਰੈਂਡ 'ਚ ਕੋਈ ਵੀ ਲੈ ਕੇ ਚਲੇ ਜਾਂਦਾ ਸੀਗਾ ਮੇਰੇ ਕੋਲ, ਇੱਦਾਂ ਹੀ। ਪਰ ਹੁਣ ਮੈਂ ਕਲੈਕਸ਼ਨ ਕੀਤੀ ਹੋਈ ਆਪਣੇ ਕੋਲ, ਮੇਰੇ ਕੋਲ 100 ਪੀਸ ਦੇ ਲਗਭਗ ਹੁਣ ਵੀ। ਹਾਂਜੀ, ਰਿਕਾਰਡ ਬਾਰੇ ਸੋਚਿਆ ਹੈਗਾ ਜੀ, ਉਹਨਾਂ ਦੇ ਮੈਂ ਟਰਾਈ ਵੀ ਕੀਤੀ ਸੀਗੀ ਲਿਮਕਾ ਬੁੱਕ ਆਫ ਰਿਕਾਰਡ ਦੇ ਨਾਲ ਉੱਥੇ ਜਾਣ ਦੀ, ਅਤੇ ਉਹਨਾਂ ਨੇ ਮੈਨੂੰ ਕ੍ਰਾਈਟੀਰੀਆ ਦਿੱਤਾ ਸੀਗਾ, ਅਤੇ ਉਹਨਾਂ ਦੇ ਕ੍ਰਾਈਟੀਰੀਆ 'ਤੇ ਮੈਂ ਕੰਮ ਕਰਾਂਗਾ ਅੱਗੇ, ਕਿ ਉਹ ਫੋਲੋ ਕਰਕੇ ਮੈਂ ਜ਼ਰੂਰ ਉਸ ਵੱਲ ਜਾਵਾਂਗਾ। ਕਿਸ ਤਰੀਕੇ ਨਾਲ ਇਹਨਾਂ ਦੀ ਕਲਾ ਨੂੰ ਮੁੱਲ ਪੈਂਦਾ ਹੈ, ਇਹ ਵੇਖਣਾ ਦਿਲਚਸਪ ਰਹੇਗਾ। ਕੈਮਰਾਮੈਨ ਬਨੀ ਚੌਹਾਨ ਦੇ ਨਾਲ ਸ਼ਿਖਾ ਧੁਰੀਆ ਵਿੱਚ, PTC ਨਿਊਜ਼ ਚੰਡੀਗੜ੍ਹ।